ਬਾਲੀਵੁੱਡ ਦੀ ਬਲੌਕਬਸਟਰ ਮੂਵੀ ਐਨੀਮਲ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਆ ਗਈ ਹੈ। ਦਰਅਸਲ ਇਸ ਵਾਰ ਇਹ ਮੂਵੀ ਇੱਕ ਤਸਵੀਰ ਦੇ ਕਾਰਨ ਵਿਵਾਦਾਂ 'ਚ ਰਹੀ ਹੈ। ਜਿਸ ਤਸਵੀਰ ਨੂੰ ਫਿਲਮ ਦੇ ਵਿੱਚ ਵਰਤਿਆ ਵੀ ਗਿਆ ਪਰ ਜਿਸ ਸ਼ਖਸ ਦੀ ਇਹ ਤਸਵੀਰ ਹੈ ਉਸਦੀ ਇਜਾਜ਼ਤ ਨਹੀਂ ਲਈ ਗਈ। ਜੀ ਹਾਂ, ਇੱਕ ਸ਼ਖਸ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਹੈ ਕਿ ਐਨੀਮਲ ਮੂਵੀ ਦੇ ਵਿੱਚ ਉਸਦੀ ਇੱਕ ਤਸਵੀਰ ਵਰਤੀ ਗਈ ਹੈ ਜਿਸ ਦੇ ਲਈ ਉਸਦੀ ਇਜਾਜ਼ਤ ਨਹੀਂ ਲਈ ਗਈ। ਵੱਡੀ ਗੱਲ ਇਹ ਹੈ ਕਿ ਇਸ ਤਸਵੀਰ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਨੇ। ਇਹ ਸ਼ਖਸ ਹੈ ਫਰੀਦਕੋਟ ਦਾ ਰਹਿਣ ਵਾਲਾ ਪ੍ਰਿੰਸ ਬਰਾੜ, ਜੋ ਕਿ ਪੇਸ਼ੇ ਤੋਂ ਇੱਕ ਫੋਟੋਗ੍ਰਾਫਰ ਹੈ ਅਤੇ ਉਸਦਾ ਕਹਿਣਾ ਹੈ ਕਿ ਮੂਵੀ ਦੇ ਇੱਕ ਸੀਨ ਦੇ ਵਿੱਚ ਉਸਦੀ ਤਸਵੀਰ ਲੱਗੀ ਹੋਈ ਨਜ਼ਰ ਆਈ ਹੈ ਅਤੇ ਤਸਵੀਰ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਬਿਨਾਂ ਇਜਾਜ਼ਤ ਇਸ ਤਸਵੀਰ ਨੂੰ ਵਰਤਿਆ ਗਿਆ ਹੈ ਜਿਸ ਲਈ ਉਸਦੇ ਵੱਲੋਂ ਸ਼ਿਕਾਇਤ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਮੂਵੀ ਦੇ ਵਿੱਚ ਇੱਕ ਸੀਨ ਹੈ ਜਿਸ ਵਿੱਚ ਅਨਿਲ ਕਪੂਰ ਆਪਣੇ ਦਫ਼ਤਰ 'ਚ ਬੈਠਾ ਹੈ ਅਤੇ ਉਸੇ ਹੀ ਦਫ਼ਤਰ ਦੇ ਵਿੱਚ ਸਾਹਮਣੇ ਦੀਵਾਰ 'ਤੇ ਇਹ ਤਸਵੀਰ ਲੱਗੀ ਹੁੰਦੀ ਹੈ। ਕੁਝ ਹੋਰ ਵੀ ਤਸਵੀਰਾਂ ਲੱਗੀਆਂ ਹੋਈਆਂ ਨੇ ਅਤੇ ਨਾਲ ਹੀ ਇਸ ਸ਼ਖਸ ਦੇ ਪਰਿਵਾਰ ਦੀ ਤਸਵੀਰ ਇੱਥੇ ਲਗਾਈ ਗਈ ਹੈ ਜੋ ਕਿ ਪੁਰਾਤਨ ਪੰਜਾਬੀ ਵਿਰਸੇ ਨੂੰ ਦਰਸਾਉਂਦੀ ਹੈ। ਪ੍ਰਿੰਸ ਦਾ ਕਹਿਣਾ ਆ ਕਿ ਅਨਿਲ ਕਪੂਰ ਦੇ ਸੀਨ ਦੇ ਵਿੱਚ ਜੋ ਤਸਵੀਰ ਲੱਗੀ ਹੋਈ ਹੈ ਇਹ ਉਸਦੇ ਪਰਿਵਾਰ ਦੀ ਤਸਵੀਰ ਹੈ ਜੋ ਕਿ ਬਿਨਾਂ ਇਜਾਜ਼ਤ ਹੀ ਵਰਤੀ ਗਈ ਹੈ। ਉਸਦਾ ਇਹ ਵੀ ਕਹਿਣਾ ਹੈ ਕਿ ਉਸਨੂੰ ਖੁਸ਼ੀ ਹੈ ਕਿ ਉਸਦੇ ਪਰਿਵਾਰ ਦੀ ਅਤੇ ਉਸਦੀ ਤਸਵੀਰ ਫਿਲਮ ਦੇ ਵਿੱਚ ਦਿਖਾਈ ਗਈ, ਪਰ ਉਸਨੂੰ ਇਸ ਗੱਲ ਦਾ ਦੁੱਖ ਹੈ ਕਿ ਇਸ ਤਸਵੀਰ ਨੂੰ ਵਰਤਣ ਦੇ ਲਈ ਉਸਦੀ ਮਨਜ਼ੂਰੀ ਨਹੀਂ ਲਈ ਗਈ, ਜਿਸ ਦੇ ਲਈ ਪ੍ਰਿੰਸ ਹੁਣ ਸ਼ਿਕਾਇਤ ਵੀ ਕਰ ਰਿਹਾ ਹੈ। ਪਰ ਕਾਨੂੰਨੀ ਕਾਰਵਾਈ ਕਰਵਾਉਣੀ ਹੈ ਜਾਂ ਨਹੀਂ ਇਹ ਪ੍ਰਿੰਸ ਦੇ ਵੱਲੋਂ ਅਜੇ ਸਾਫ਼ ਨਹੀਂ ਕੀਤਾ ਗਿਆ। ਐਨੀਮਲ ਮੂਵੀ ਮੈਂ ਨਾ ਜੀ ਜਦੋਂ ਰਿਲੀਜ਼ ਹੋਈ ਮੈਂ ਉਦੋਂ ਵੇਖਣ ਗਿਆ ਸੀਗਾ ਅਤੇ ਮੈਂ ਤਾਂ ਮੂਵੀ ਸਿਰਫ ਰਣਬੀਰ ਕਪੂਰ ਜਾਂ ਬੋਬੀ ਭਾਜੀ ਲਈ ਵੇਖਣ ਗਿਆ ਸੀ, ਮੈਂ ਉਹਦੇ ਫੈਨ ਹਾਂ। ਮੈਨੂੰ ਕੁਛ ਨਹੀਂ ਪਤਾ ਲੱਗਿਆ, ਕੁਛ ਟਾਈਮ ਬਾਅਦ ਇਹ ਮੂਵੀ ਨੈੱਟਫਲਿਕਸ 'ਤੇ ਰਿਲੀਜ਼ ਹੁੰਦੀ ਹੈ ਅਤੇ ਉਹ ਨੈੱਟਫਲਿਕਸ 'ਤੇ ਮੂਵੀ ਮੇਰਾ ਭਾਣਜਾ ਦੇਖਦਾ ਪਿਆ ਸੀ ਅਤੇ ਉਹਨੇ ਮੈਨੂੰ ਕਹਿੰਦਾ ਮਾਮਾ ਜੀ ਤੁਸੀਂ ਮੂਵੀ ਦੇ ਵਿੱਚ ਕੰਮ ਕੀਤਾ ਐਨੀਮਲ ਦੇ ਵਿੱਚ, ਮੈਂ ਕਿਹਾ ਨਹੀਂ ਯਾਰ, ਕਹਿੰਦਾ ਫੋਟੋ ਵੇਖੋ, ਕਹਿੰਦਾ ਤੁਸੀਂ ਮੂਵੀ ਦੇ ਵਿੱਚ ਹੈਗੇ ਹੋ, ਤਾਂ ਉਹ ਮੂਵੀ ਵਿੱਚ ਮੇਰੀ ਫੋਟੋ ਉਹਨਾਂ ਨੇ ਯੂਜ਼ ਕੀਤੀ ਆ। ਠੀਕ ਹੈ, ਰਣਬੀਰ ਕਪੂਰ ਖੜ੍ਹੇ ਆ, ਸ਼ਕਤੀਪੁਰ ਖੜ੍ਹੇ ਆ ਔਰ ਜਿਹੜੀ ਮੇਨ ਐਕਟਰੈਸ ਆ ਉਹ ਖੜ੍ਹੇ ਆ, ਆਪਸ ਡਿਸਕਸ ਕਰਦੇ ਪਏ ਅਤੇ ਪਿੱਛੇ ਮੇਰੀ ਫੋਟੋ ਯੂਜ਼ ਉਹਦੇ ਵਿੱਚ ਲੱਗੀ ਹੋਈ ਹੈ ਵਾਲ 'ਤੇ। ਠੀਕ ਹੈ, ਤੋ ਉਹ ਚੀਜ਼ ਦਾ ਮੈਨੂੰ ਹੈ ਬੜੀ ਖੁਸ਼ੀ ਵੀ ਹੋਈ ਫੋਟੋ ਵੇਖ ਕੇ ਕਿ ਆਈ ਐਮ ਸੋ ਐਕਸਾਈਟਡ ਕਿ ਉਸ ਟਾਈਮ ਕਿ ਯਾਰ ਮੇਰੀ ਫੋਟੋ ਐਡੀ ਵੱਡੀ ਫਿਲਮ ਯੂਜ਼ ਕੀਤੀ ਗਈ। ਮਲਾਲ ਇਹ ਕਿ ਮੈਨੂੰ ਪੁੱਛਿਆ ਨਹੀਂ ਗਿਆ ਔਰ ਮੈਨੂੰ ਕ੍ਰੈਡਿਟ ਨਹੀਂ ਮਿਲਿਆ, ਹੈ ਨਾ, ਤੋ ਕ੍ਰੈਡਿਟ ਬਣਦਾ ਸੀ ਦੇਣਾ ਯਾਰ ਵੀ ਐਡੀ ਵੱਡੀ ਮੂਵੀ, ਜਾਂ ਤਾਂ ਕਿ ਛੋਟਾ ਮੋਟਾ ਸੀਰੀਅਲ ਨਹੀਂ ਹੈਗਾ, ਇਹ ਛੋਟੀ ਮੋਟੀ ਕੋਈ ਟੈਲੀਫਿਲਮ ਨਹੀਂ ਹੈਗੀ, ਬਿਗ ਬਜਟ ਦੀ ਫਿਲਮ ਆ ਜਿਹੜੀ ਕਿ ਜਿਹਦੇ ਗਾਣੇ ਨੂੰ ਅਰਜਨ ਵੇਲੇ ਦੇ ਗਾਣੇ ਨੂੰ ਵੀ ਅਵਾਰਡ ਮਿਲਿਆ ਗਾ। ਠੀਕ ਹੈ, ਤੋ ਕਾਫੀ ਜ਼ਿਆਦਾ ਚਰਚਾ ਵਿੱਚ ਆ ਮੂਵੀ ਇਹ। ਇਸ ਪਿਕਚਰ ਵਿੱਚ ਮੇਰੇ ਮਦਰ ਨੇ, ਮੇਰਾ ਭਾਣਜਾ ਵੀ ਆ, ਮੇਰੇ ਸਿਸਟਰ ਵੀ ਆ, ਹੈ ਨਾ, ਤੋ ਕਾਫੀ ਨਾ ਮੇਰੇ ਕੁਛ ਦੋਸਤ ਨੇ, ਕਾਫੀ 5-6 ਸਾਲ ਪੁਰਾਣੀ ਪਿਕਚਰ ਇਹ ਔਰ ਇਹਨੂੰ ਮੈਂ ਐਡਟ ਹੀ ਇਸ ਢੰਗ ਨਾਲ ਕੀਤਾ ਸੀਗਾ ਔਰ ਸਾਰਿਆਂ ਦੇ ਡਰੈਸਸ ਇੱਦਾਂ ਦੇ ਸੀਗੇ ਕਿ ਲੱਗੇ ਘੱਟੋ ਘੱਟ 100 ਸਾਲ ਪੁਰਾਣੀ ਪਿਕਚਰ। ਤੋ ਰਣਬੀਰ ਕਪੂਰ ਹੋਰਾਂ ਨੇ ਵੀ ਇਹ ਪਿਕਚਰ ਨੂੰ ਇੱਦਾਂ ਹੀ ਦਰਸਾਇਆ ਗਿਆ ਕਿ ਸਾਡੇ ਇਹ ਪੁਰਾਣੇ ਬਜ਼ੁਰਗ ਆ, ਰਾਈਟ, ਉਹਨਾਂ ਦੀ ਪਿਕਚਰ ਲੱਗੀ ਹੋਈ ਆ, ਉਹਨੂੰ ਮੈਂ ਐਡਿਟ ਇਸ ਹਿਸਾਬ ਨਾਲ ਕੀਤਾ ਸੀਗਾ। ਗੱਲਬਾਤ ਫਿਲਹਾਲ ਤਾਂ ਮੈਨੂੰ 15 ਦਿਨ ਪਹਿਲਾਂ ਨਿਊਜ਼ ਪਤਾ ਲੱਗੀ ਸੀ ਅਤੇ ਮੈਂ ਆਪਦੇ ਵਿੱਚ ਲੀਵ ਬੈਠਾ ਸੀ ਕਿਉਂਕਿ ਮੇਰਾ ਬਿਜ਼ਨਸ ਆ ਫੋਟੋਗ੍ਰਾਫੀ, ਮੈਂ ਥੋੜ੍ਹਾ ਉੱਧਰ ਬਿਜ਼ੀ ਹੋਇਆ ਪਿਆ ਸੀਗਾ। ਤੋ ਕੁਛ ਐਡਵੋਕੇਟ ਨਾਲ ਮੇਰੀ ਦੋਸਤਾਂ ਨਾਲ ਗੱਲ ਹੋਈ ਆ ਅਤੇ ਉਹ ਕਹਿੰਦੇ ਵੀ ਇੱਦਾਂ ਕਰਕੇ ਯਾਰ ਤੈਨੂੰ ਕਰਨਾ ਚਾਹੀਦਾ, ਹੈ ਨਾ, ਅਤੇ ਇਸ ਚੀਜ਼ ਦਾ ਕਲੇਮ ਮਿਲਣਾ ਚਾਹੀਦਾ ਹੈਗਾ, ਹੈ ਨਾ। ਅਤੇ ਬਾਕੀ ਇਹ ਹੈ ਕਿ ਮੈਂ ਬੰਦਾ ਥੋੜ੍ਹਾ ਨਰਮ ਹਾਂ, ਆਰਟਿਸਟ ਬੰਦੇ ਥੋੜ੍ਹੇ ਨਰਮ ਹੁੰਦੇ ਆ ਕਿ ਉਹਨਾਂ ਨੂੰ ਲੜਾਈ ਝਗੜੇ ਤੋਂ ਥੋੜ੍ਹਾ, ਹੈ ਨਾ, ਅਤੇ ਮੈਨੂੰ ਬਾਕੀ ਲੈਟ ਅਸ ਸੀ, ਦੇਖਦੇ ਹਾਂ ਕੀ ਬਣਦਾ, ਹੈ ਨਾ, ਅਤੇ ਵਿਚਾਰ ਕਰਦੇ ਹਾਂ। ਖੈਰ ਹੁਣ ਮੈਨੂੰ ਇਹ ਤਾਂ ਸੀਨ ਯਾਦ ਨਹੀਂ ਵੀ ਕਿੱਥੇ ਆ, ਅਤੇ ਲੇਕਿਨ ਜਿਹੜੇ ਵੀ ਹੁਣ ਵਿਊਵਰ ਦੇਖਦੇ ਪਏ, ਹੈ ਨਾ, ਤੁਹਾਡੇ ਚੈਨਲ ਥਰੂ ਵੇਖਦੇ ਪਏ, ਹੈ ਨਾ, ਉਹ ਵੇਖ ਸਕਦੇ ਮੂਵੀ ਜਿੱਥੇ ਕਿ ਮੈਂ ਉਹ ਕੁਛ ਜਿਹੜੇ ਸੈਕਿੰਡ 'ਤੇ ਮੈਂ ਤੁਹਾਨੂੰ ਸੀਨ ਦਾ ਟਾਈਮਿੰਗ ਦੱਸ ਸਕਦਾ ਗਾ ਕਿ ਕਿਹੜੀ ਟਾਈਮਿੰਗ 'ਤੇ ਉਹ ਜਿਹੜਾ ਮੇਰਾ ਸੀਨ ਆਉਂਦਾ ਗਾ, ਅਤੇ ਤੁਸੀਂ ਉਹ ਦੇਖ ਸਕਦੇ ਹੋ।